हेलो व्यूअर्स, मैं हूं गुरिंदर सिंह और बहुत बार आप लोगों ने देखा होगा कि शॉपिंग करते हैं लोग, बहुत सारी शॉपिंग करते हैं, लेकिन ये शॉपिंग थोड़ी सी डिफरेंट है बिकॉज I am taking my dogs for shopping. Yes, I am going to show you that how's the complex of dogs. Show off your fantasy reality. Whoa, that's yours, but I'll keep doing mine. You be living your good. Gaddi bahut gandi hui pi hai. Saaf karan da hun time nahi hai. तो चलो इतना ही चलते हैं, तो जो मैं हम आवाजा मारूंगा कुत्तों को देख के कि भज भज के गड्डिया चढ़ते, बड़ा ही चा इन्हों आ जाओ चलिए आ जाओ गड्डी खोलती मैं आया नूरी शेरू So viewers, we are ready to go. All the dogs are inside the car and सारे झाला मरी ने पुड़की जाते ने ओए पांच दे पांच कुत्ते गड्डी दे विच ने चौथ पंजवा आए हैं आ ते देखो विच राह दे विच जांदा शेरू देख के मैं डिग्गी ते चढ़दा डिग्गी ते बह के पांदा है सो व्यूअर्स पहुंच चुके हैं मॉल के बाहर देखते हैं अब क्या है अंदर और कैसी कैसी चीजें हैं जो हमारे डॉग्स को पसंद आएंगी सो हाँ जी की कुछ पसंद आऊगा तुम्हें लो जी दर्शको आ चुके हैं मालवा बेल्ट के सब तो वड्डे कॉम्पलैक्स डॉग्स कॉम्पलैक्स के विच ते जिन्हां दे मालक अपने नाल बैठे ने हाँ जी थोड़ा की नाम है भाई जी मेरा नाम मोहन सिंगला जी मोहन सिंगला भाई जी थोड़ा कितों किवें थोड़ा प्लान बनया है कॉम्पलैक्स बनाने का भाई जी वैसे तो मैं डॉग लवर हाँ शुरू तो ही अज तो 9 साल पहला असं 2011 5 सितंबर स्टार्ट किया सिंगला पैट मॉल के नाम तो अच्छा काफ़ी पुराने हैं मतलब हाँ जी असं 2011 तो कर रहे हैं जी काम ठीक है तो इतने भाई जो प्राइस ने यह बाकी शॉप्स के नाल ही होंगे या होलसेल द अपना होलसेल प्लस रिटेल दोवें काम है जी अपनी सारी ऑल ओवर पंजाब जम्मू हरियाणा सप्लाईज जाती हैं जी होलसेल विद रिटेल दोवें ही चलते अपने को जे किसी ने भी कराना हो ट्रांसपोर्ट करानी हो कोई चीज़ मंगानी हो है ना वो भी कर देने हाँ जी सारी सर्विस प्रोवाइड है ओके भाई पहली बार मैं कहना भी चंडीगढ़ दिल्ली वर्गे शहर एडा दे कॉम्पलैक्स देखे डॉग्स के तो बठिंडे पहली बार देख रहे हैं तो ही मैं क्या चल तो व्लॉग बनाना तो बनता क्योंकि बहुत सारी चीज़ा जिन्हें दिखाने वाली ने तो बने रहे लास्ट तक तो आप आज फिर आप तुम दिखाने जिड़िया जिन्हें चीज़ा है तो डॉग्स में मैं अच्छ नाल लैके आया भी देखिए शॉपिंग करते हैं तो कि चीज़ा बाय करे तो जिड़िया चीज़ा कही जाएंगे आप ले जाने ने फिर नाल नाल डॉग्स उन्होंने पता बहुत इंपोर्टेंट चीज़ है फूड डिस्पेंसर बोलते हैं जिन्होंने पता लगती है रिप्लेस कर सकते हो तुसी नाले प्रिजर्व रहेगा फूड खराब भी नहीं होएगा अच्छा भी अपने आप जांदा रहंदा फिर हां जी अपने आप जांदा रहेगा ठीक ये स्मार्ट पेट फीडर है जी ये थोड़े मोबाइल नाल अटैच हो जाएगा तुसी मोबाइल ऐप तों कोई भी इंस्ट्रक्शन दोगे काम करेगा इससे विद 360 डिग्री कैमरा विद माइक्रोफोन है कैमरा भी इहदे विच कैमरा भी विद 360 एंगुलेशन दा कैमरा जी इहदे विच तुसी डॉग नूं जो भी कमांड दोगे डॉग तुहाडी कमांड सुनेगा ये टोटली ऑटोमैटिक है सारा फूड जिनी कमांड दोगे 400 ग्राम फूड आएगा तो 400 ग्राम फूड आएगा डॉग की नीड 500 ग्राम की 500 ग्राम की आएगी मैं खोल के दिखाना सारा कुछ मतलब वे डॉग नहीं दे सकते 3 से 4 लीटर की कपैसिटी है डॉग फूड की जी नाल ही अटैच हो जाएगा जी ये भी सू जो बाहर जाने ऑटो स्टेशन जाने फिक्र नहीं डॉग थोड़ा भुखा रहेगा अच्छा ये वायरलैस है हाँ जी तो ये फीड पैदा अटैच
ਜਦੋਂ ਵੀ ਤੁਸੀਂ ਕਮਾਂਡ ਕਰੋਗੇ ਫੋਨ ਤੋਂ ਮੋਬਾਈਲ ਐਪ ਤੋਂ ਐਪ ਡਾਊਨਲੋਡ ਕਰਨੀ ਕਿਹਦੀ ਐਪ ਹੁੰਦੀ ਹੈ ਸਮਾਰਟ ਪੈਟਲ ਦੇ ਨਾਮ ਤੋਂ ਤੁਸੀਂ ਐਪ ਡਾਊਨਲੋਡ ਕਰੋਗੇ ਇਹਦੇ ਵਿੱਚ ਫੂਡ ਆ ਜਾਏਗਾ ਜਦੋਂ ਤੁਸੀਂ ਕਮਾਂਡ ਦਿਓਗੇ ਇਹ ਵੀ ਕੈਮਰਾ ਜੀ ਇੱਥੇ ਵਿਦ ਮਾਈਕਰੋਫੋਨ ਹੈ ਅੱਛਾ ਇਹ ਵਿਦ ਮਾਈਕਰੋਫੋਨ ਵਿਦ ਮਾਈਕਰੋਫੋਨ ਹੈ ਤੁਸੀਂ ਡੌਗ ਨੂੰ ਕਮਾਂਡ ਦਿਓਗੇ ਟਫੀ ਕਮ ਹੇਅਰ ਤਾਂ ਆਪਣੇ ਆਪ ਆਏਗਾ ਬਟ ਤੁਹਾਨੂੰ ਟ੍ਰੇਨਿੰਗ ਦੇਣੀ ਜ਼ਰੂਰੀ ਅੱਛਾ ਇਹਦੇ ਵਿੱਚ ਉਹ ਵੀ ਸਪੀਕਰ ਵੀ ਲੱਗਿਆ ਸਪੀਕਰ ਵੀ ਇਹਦੇ ਵਿੱਚ ਹੀ ਹੈ ਤੇ ਇਹਦੇ 'ਚ ਬਈ ਫਿਰ ਪਾਣੀ ਕਿਵੇਂ ਪੈਂਦਾ ਪਾਣੀ ਜੀ ਇਹਦੇ ਵਿੱਚ ਆ ਪੈਂਦਾ ਜੀ ਵਾਟਰ ਬੋਟਲ ਹੈ ਜੀ ਇਹਦੇ ਨਾਲ ਅਟੈਚ ਹੋ ਜਾਂਦੀ ਹੈ ਤਾਂ ਫੂਡ ਖਾ ਕੇ ਆਪਣਾ ਪਾਣੀ ਦੀ ਜ਼ਰੂਰਤ ਹੁੰਦੀ ਹੈ ਡੌਗ ਨੂੰ ਹਮੇਸ਼ਾ ਫੂਡ ਦੇ ਨਾਲ ਤਾਂ ਪਾਣੀ ਆਪਣਾ ਪੀ ਲੇਗਾ ਟਰੈਵਲਿੰਗ ਵਾਟਰ ਬੋਟਲ ਹਾਂਜੀ ਟਰੈਵਲਿੰਗ ਵਾਟਰ ਬੋਟਲ ਦਾ ਜੀ ਜਿਵੇਂ ਆਪਾਂ ਕਿੱਥੇ ਰੁਕਦੇ ਹਾਂ ਡੌਗ ਨੂੰ ਪਾਣੀ ਜ਼ਰੂਰਤ ਹੁੰਦੀ ਹੈ ਟਰੈਵਲਿੰਗ 'ਚ ਆਪਾਂ ਖਾਣਾ ਦੇ ਨਹੀਂ ਸਕਦੇ ਉਹਨੇ ਵਾਟਰ ਸਪੈਸ਼ਲੀ ਜਿਹੜੇ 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 ਬਰੀਡਰਸ ਨੇ ਉਹਨਾਂ ਲਈ ਵੀ ਫਾਇਦੇਮੰਦ ਆ ਕਿਉਂਕਿ ਆਪਾਂ ਕਾਫੀ ਦੂਰ ਸਾਰੀ ਡੌਗਸ ਨੂੰ ਲੈ ਕੇ ਜਾਈਦਾ ਸ਼ੋਅ ਕਰਨ ਲਈ ਵੀ ਠੀਕ ਹੈ ਉਹਦੇ ਲਈ ਤਾਂ ਇਹ ਪ੍ਰੋਪਰੀਏਟ ਆ ਨਾਲੇ ਆਪਾਂ ਨੂੰ ਚਾਹੀਦਾ ਇਹ ਹਾਂਜੀ ਬਹੁਤ ਈਜ਼ੀ ਹੈ ਤੁਸੀਂ ਇਹਦੇ 'ਚ ਪਾਣੀ ਫਿਲ ਕਰੋ ਉਹਨੂੰ ਪ੍ਰੈਸ ਕਰੋਗੇ ਉੱਪਰ ਪਾਣੀ ਆ ਜਾਏਗਾ ਜਿੰਨਾ ਡੌਗ ਦੀ ਨੀਡ ਆ ਜਿੰਨੀ ਪਿਆਸ ਲੱਗੀ ਉਹ ਪੀ ਲੇਗਾ ਬਾਕੀ ਛੱਡੋਗੇ ਉਹਨੂੰ ਸਕੂਈਜ਼ ਕਰਨ ਤੋਂ ਬਾਅਦ ਨੀਚੇ ਚਲਾ ਜਾਏਗਾ ਅੱਛਾ ਸਕੂਈਜ਼ ਕਰੇ ਤਾਂ ਨੀਚੇ ਵੀ ਚਲੇ ਜਾਓ ਬੈਸਟ ਚੀਜ਼ ਆ ਕਿਉਂਕਿ ਇਹਦੇ ਨਾਲ ਪਾਣੀ ਦੀ ਵੇਸਟੇਜ ਵੀ ਨਹੀਂ ਹੋ ਰਹੀ ਹਾਂਜੀ ਹੋਰ ਵੀ ਹੈ ਜੀ ਆਪਣੇ ਕੋਲ ਡੌਗਸ ਇਹਦੇ ਵਿੱਚ ਨਹੀਂ ਪੈ ਰਹੇ ਛੋਟੇ ਪੱਪੀ ਹੈ ਤੁਹਾਡੇ ਕੋਲ ਕੈਟਸ ਵਾਸਤੇ ਵੀ ਯੂਜ ਹੁੰਦਾ ਹੈ ਤੁਸੀਂ ਪੁਸ਼ ਬਟਨ ਵਾਲੀ ਹੈ ਇਹ ਤਾਂ ਪ੍ਰੈਸ ਕਰੋਗੇ ਪਾਣੀ ਜਿੰਨਾ ਜ਼ਰੂਰਤ ਆ ਉਹ ਨਾ ਜਾਏਗਾ ਅੱਛਾ ਇਹ ਇਹ ਸਪੈਸ਼ਲੀ ਕੈਟਸ ਲਈ ਹੈ ਕੈਟਸ ਵਾਸਤੇ ਵੀ ਡੌਗਸ ਵਾਸਤੇ ਦੋਵੇਂ ਛੋਟੇ ਬ੍ਰੀਡਸ ਵਾਸਤੇ ਟੋਏ ਬ੍ਰੀਡਸ ਵਾਸਤੇ ਅੱਛਾ ਇਹ ਬਟਨ ਪ੍ਰੈਸ ਕਰੇ ਤੇ ਆਜੂਗਾ ਵਿੱਚ ਹਾਂਜੀ ਤੇ ਪਾਣੀ ਆ ਜਾਊਗਾ ਠੀਕ ਹੈ ਆਪਣੇ ਕੋਲ ਹਾਈ ਟ੍ਰੀਮਰ ਤਾਂ ਇੰਪੋਰਟਿਡ ਹੈ ਇਹ ਬਹੁਤ ਅੱਛੀ ਕੁਆਲਿਟੀ ਦਾ ਤੁਸੀਂ ਹੈਵੀ ਤੋਂ ਹੈਵੀ ਡੌਗਸ ਇਹਦੇ ਕਲਿੱਪ ਕਰ ਸਕਦੇ ਹੋ ਵਿਦ ਸੀਜ਼ਰ ਇਹਦੇ ਵਿੱਚ ਫਾਈਵ ਟਾਈਪਸ ਦੇ ਕੌਮਸ ਇਹਦੇ ਵਿੱਚ ਅੱਛਾ ਫਾਈਵ ਟਾਈਪਸ ਦੇ ਕੌਮਸ ਬੇਸਿਕਲੀ ਜ਼ਿਆਦਾਤਰ ਇਹ ਉਹਨਾਂ ਨੂੰ ਹੀ ਚਾਹੀਦੇ ਆ ਜਿਨ੍ਹਾਂ ਕੋਲ ਹੈਵੀ ਕੋਟ ਵਾਲੇ ਡੌਗਸ ਹੈਗੇ ਨੇ ਜਿਵੇਂ ਕਿ ਸ਼ੇਟਸੂ ਵਗੈਰਾ ਹੈਗੇ ਆ ਕਿਸੇ ਕੋਲ ਹੈ ਨਾ ਯਾਰਕਸ਼ਾਇਰ ਟੈਰੀਅਰ ਹੈਗੇ ਆ ਉਹਨਾਂ ਲਈ ਬੈਸਟ ਚੀਜ਼ਾਂ ਉਹਨਾਂ ਨੂੰ ਹਮੇਸ਼ਾ ਹੀ ਚਾਹੀਦਾ ਜਾਂ ਪਮੇਰੀਅਨ ਅੱਜ ਦੇ ਟਾਈਮ ਦੇ ਵਿੱਚ ਪਮੇਰੀਅਨ ਈਵਨ ਕਿ ਲੈਬਰੇਡੋਰ ਲਈ ਵੀ ਬੈਨੀਫਿਸ਼ੀਅਲ ਆ ਕਿਉਂਕਿ ਗਰਮੀਆਂ ਦੇ ਵਿੱਚ ਡੌਗ ਦੇ ਜਿਹੜੇ ਹੇਅਰ ਉਹ ਬਹੁਤ ਜ਼ਿਆਦਾ ਹੋ ਜਾਂਦੇ ਨੇ ਅਤੇ ਉਹਨਾਂ ਨੂੰ ਟ੍ਰਿਮ ਕਰਨਾ ਬਹੁਤ ਇੰਪੋਰਟੈਂਟ ਹੋ ਜਾਂਦਾ ਬੇਸਿਕਲੀ ਬੜਾ ਚੀਪ ਐਂਡ ਬੈਸਟ ਹੈ ਜੀ ਇਹਦਾ ਤੁਸੀਂ ਬਾਹਰੋਂ ਬੇਸਿਕਲੀ ਸਲੂਨ 'ਤੇ ਜਾਂਦੇ ਹੋ ਕੋਈ ਆਪਾਂ ਚੰਡੀਗੜ੍ਹ ਤੋਂ ਲੁਧਿਆਣਾ ਜਾਂਦੇ ਹਾਂ ਮਿਨੀਮਮ ਚਾਰਜ ਉਹਦਾ 1000 ਤੋਂ 1500 ਰੁਪੀਜ਼ ਹੈ ਬਟ ਅਸੀਂ 2000 ਟ੍ਰਿਮਰ ਹੀ ਦੇ ਰਹੇ ਹਾਂ ਮਤਲਬ ਮੈਮ ਤੁਸੀਂ ਮੰਨ ਕੇ ਲਓ 2 ਵਾਰ 'ਚ ਫ੍ਰੀ ਰਹਿ ਜਾਏਗਾ ਕਸਟਮਰ ਹਾਂ 2000 ਹੈ ਅਤੇ ਡਿਲੀਵਰੀ 20 ਕਰ ਦੇਣਗੇ ਬਾਈ ਜੀ ਜੇ ਕਿਸੇ ਨੂੰ ਕਲੀਨਰ ਮਿਲ ਜਾਏਗਾ ਬੇਸਿਕਲੀ ਡੌਗਸ ਜੋ ਅੱਜ ਕੱਲ੍ਹ ਮੇਜਰ ਪ੍ਰੋਬਲਮ ਆ ਜਾਂਦੀ ਹੈ ਡੌਗਸ ਦੇ ਟੋਸ ਹੁੰਦੇ ਨਾ ਬੇਸਿਕਲੀ ਗੰਦੇ ਰਹਿੰਦੇ ਆਪਾਂ ਅੱਛੀ ਤਰ੍ਹਾਂ ਕਲੀਨ ਨਹੀਂ ਕਰ ਪਾਉਂਦੇ ਹੋ ਹਾਂ ਇਹ ਬਹੁਤ ਇੰਪੋਰਟੈਂਟ ਚੀਜ਼ ਆ ਹਾਂਜੀ ਕਿਉਂਕਿ ਸਭ ਦੀ ਨੀਡ ਹੈ ਜੀ ਇਹ ਜ਼ਰੂਰਤ ਹੈ ਹਰ ਪੈਟ ਲਵਰ ਨੂੰ ਜ਼ਰੂਰਤ ਹੈ ਵੀ ਬੇਸਿਕਲੀ ਟੋਸ ਹੁੰਦੇ ਨੇ ਜੋ ਕਲੀਨ ਨਹੀਂ ਕਰ ਪਾਉਂਦੇ ਆਪਾਂ ਅੱਛੀ ਤਰ੍ਹਾਂ ਲਾਉਣ ਤੋਂ ਗਿੱਲੇ ਹੋ ਜਾਂਦੇ ਆ ਤਾਂ ਉੱਥੇ ਫੰਗਸ ਵਗੈਰਾ ਹੋਣ ਦਾ ਡਰ ਰਹਿੰਦਾ ਇਹ ਸੋ ਬਾਈ ਜੀ ਹੁਣ ਆਪਾਂ ਦੇਖਦੇ ਹਾਂ ਕੱਪੜੇ ਸਭ ਤੋਂ ਪਹਿਲਾਂ ਮੌਲੀ ਦੇ ਕੱਪੜੇ ਦੇਖਦੇ ਹਾਂ ਵੀ ਕਿਹੜੇ ਫਿੱਟ ਆਉਂਦੇ ਨੇ ਇਹਦੇ ਦਿਖਾਓ ਬਾਈ ਮੌਲੀ ਕਿੰਨੇ ਟਾਈਮ ਦੀ ਹੈ ਜੀ ਇਹ ਏਜ ਅਪਰੋਕਸੀਮੇਟਲੀ ਦੀ ਹੈਗੀ ਹੈ 2 ਸਾਲ ਦੀ ਮਿਨਪਿਨ ਬਰੀਡ ਆ ਇਹ ਕਿੱਦਾਂ ਦੀ ਦੇਖਣਾ ਚਾਹੋਗੇ ਜੈਕਟ ਦੇਖਣਾ ਚਾਹੋਗੇ ਕੋਟ ਦੇਖਣਾ ਚਾਹੋਗੇ ਹੂਡੀ 'ਚ ਦੇਖਣਾ ਚਾਹੋਗੇ ਡਰੈਸ ਦੇਖਣਾ ਚਾਹੋਗੇ ਸਾਰੀਆਂ ਦਿਖਾ ਦਿਓ ਬਾਈ ਜਿਹੜੀ ਪਸੰਦ ਆਉਂਦੀ ਆਪਾਂ ਉਹੀ ਲੈ ਲੈਣੀ ਜੈਕਟ ਹੈ ਜੀ ਇਹਦੇ ਅੱਛਾ ਇਹ ਜੈਕਟ ਆ ਹਾਂਜੀ ਇਹ ਪਾ ਕੇ ਦੇਖ ਸਕਦੇ ਆ ਇਹਦੇ ਹਾਂਜੀ ਹਾਂਜੀ ਜ਼ਰੂਰ ਖੜ ਜਾ ਮੌਲੀ ਲੈ ਤੂੰ ਤਾਂ ਅੰਗਰੇਜ਼ਨ ਜੀ ਬਣ ਗਈ ਵੱਡਾ ਹੈ ਕਾਫੀ ਵੱਡਾ ਤਾਂ ਹੈ ਠੀਕ ਆ ਦੇ ਤੂੰ ਮਨਮੌਲੀ ਟੋਪੀ ਵੀ ਅਗਰ ਡੌਗਸ ਕਿਉਂ ਨਹੀਂ ਕਰ ਸਕਦੇ ਫਿਰ ਆਪਣੇ ਡੌਗਸ ਦੀ ਸਟਾਈਲਿੰਗ ਲਈ ਵੀ ਕਲੋਥਸ ਹੈਗੇ ਆ ਓਕੇ ਬਹੁਤ ਵਾਰਮ ਆ ਅੰਦਰੋਂ ਜਿਵੇਂ ਦੇ ਵੁੱਡਲੈਂਡ ਦੀਆਂ ਹੁੰਦੀਆਂ ਨੇ ਨਾ ਕੋਟੀਆਂ ਸਵੈਟਸ਼ਰਟਸ ਉੱਦਾਂ ਦੀ ਸਵੈਟਸ਼ਰਟ ਆ ਅਤੇ ਕਾਫੀ ਵਾਰਮ ਹੋਣੀਆਂ ਕਿਉਂਕਿ ਮੇਰੀ ਤਾਂ ਬਰੀਡ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਜਿਹੜੇ ਵੀ ਵਿਦਾਊਟ ਫਰ ਜਿਹੜੇ ਡੌਗਸ ਹੁੰਦੇ ਨੇ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਆ ਸੋ ਇਹ ਜ਼ਰੂਰੀ ਹੈ ਇਹ ਚੀਜ਼ ਲੈਣੀ ਤੁਸੀਂ ਵੀਰ ਕਰਵਾ ਕੇ -10 ਡਿਗਰੀ ਟੈਂਪਰੇਚਰ ਵੀ ਜਾ ਸਕਦੇ ਹੋ ਡੌਗਸ ਟ੍ਰਾਈ ਕਰੇਗਾ ਜਿਹਦੀ ਕੋਈ ਪ੍ਰੋਬਲਮ ਨਹੀਂ ਆਏਗੀ ਇਹ ਇੱਥੇ ਲੱਗਣਾ ਲੈਗਸ ਤੁਹਾਨੂੰ ਦੰਗੇ ਦੇ ਵਿੱਚ ਅੱਛਾ ਇਹ ਲੈਗਸ ਹੈ ਅੱਛਾ ਲੈਗ ਵੀ ਵੀਅਰ ਪਿਛਲੀ ਲੈਗ ਵੀ ਵੀਅਰ ਹੋਣੀ ਆ ਮੈਂ ਤਾਂ ਇੱਧਰ ਤਾਂ ਧਿਆਨ ਨਹੀਂ ਮਾਰਿਆ ਉੱਪਰ ਇਹਦੀ ਪੂੰਛ ਕੱਢਣ ਲਈ ਹੈਗਾ ਕੁਛ ਇੱਥੇ
been. Never know the things that you're feeling. Capture your body, get your best side. Breathe in the world, fake us a smile. Walk in the lines, fine. But I hope one day you'll break through. ਤੇ ਬਾਈ ਆਪਣਾ ਇੱਕ ਤੁਸੀਂ ਦੱਸਦੇ ਸੀਗੇ ਵੀ ਪਿਕਚਰ ਜੇ ਕੋਈ ਸ਼ੇਅਰ ਕਰਦਾ। ਹਾਂਜੀ ਵੀਰੇ, ਆਪਣੇ ਨਾਲ ਕੋਈ ਵੀ ਵਟਸਐਪ 'ਤੇ ਜਾਂ ਇੰਸਟਾ 'ਤੇ ਆਪਣਾ ਕੋਈ ਡੌਗ ਦੀ ਪਿਕਚਰ ਸੈਲਫੀ ਸ਼ੇਅਰ ਕਰਦਾ ਨਾਲ ਡੌਗ ਦਾ ਨੇਮ ਅਤੇ ਵਿਦ ਸੈਲਫੀ, ਤਾਂ ਅਸੀਂ ਉਹਨੂੰ ਗਿਫਟ ਐਂਪਰ ਦਿੰਦੇ ਹਾਂ। ਓਕੇ, ਜਿਹੜਾ ਬਾਈ ਜੀ ਦਾ ਮੈਂ ਨੰਬਰ ਪੋਪ ਅਪ ਕਰਨ ਲੱਗਿਆ, ਜਿਨ੍ਹਾਂ ਨੇ ਵੀਰਾਂ ਕੋਲ ਡੌਗਸ ਹੈਗੇ ਆ ਉਹ ਇਹਨਾਂ ਨੂੰ ਆਪਣੀ ਡੌਗ ਦੀ ਪਿਕਚਰ ਸੈਂਡ ਕਰੋ, ਅਤੇ ਜਦੋਂ ਤੁਸੀਂ ਕੋਈ ਚੀਜ਼ ਮੰਗਵਾਉਂਦੇ ਹੋ ਉਹਦੇ ਨਾਲ ਤੁਹਾਨੂੰ ਇੱਕ ਗਿਫਟ ਐਂਪਰ ਮਿਲੇਗਾ। ਅਤੇ ਜੇ ਤੁਸੀਂ ਬਠਿੰਡਾ ਤੋਂ ਜਾਂ ਨੀਅਰ ਅਬਾਊਟ ਹੈਗੇ ਹੋ ਤਾਂ ਤੁਸੀਂ ਪਿੱਕ ਕਰ ਸਕਦੇ ਹੋ, ਬਾਈ ਜੀ ਨੂੰ ਆਪਣੇ ਡੌਗ ਦੀ ਪਿਕਸ ਸੈਂਡ ਕਰੋ ਅਤੇ ਇੱਥੋਂ ਆਪਣਾ ਗਿਫਟ ਹੈਂਪਰ ਤੁਸੀਂ ਪਿੱਕ ਕਰ ਸਕਦੇ ਹੋ ਬਾਈ ਜੀ ਤੋਂ, ਬਿਲਕੁਲ ਫ੍ਰੀ, ਐਬਸੋਲਿਊਟਲੀ ਫ੍ਰੀ। ਸੋ ਬਾਈ ਜੀ ਬਹੁਤ ਵਧੀਆ ਇੱਕ ਉਪਰਾਲਾ ਕਰ ਰਹੇ ਨੇ ਬਾਈ, ਆਪ ਵੀ ਸਟ੍ਰੇ ਡੌਗਸ ਦੀ ਹੈਲਪ ਕਰਦੇ ਨੇ ਅਤੇ ਸਾਰਿਆਂ ਨੂੰ ਇਹੀ ਪ੍ਰਮੋਟ ਵੀ ਕਰਦੇ ਆ ਵੀ ਸਟ੍ਰੇ ਡੌਗਸ ਨੂੰ ਫੂਡ ਜ਼ਰੂਰ ਪਾਓ ਜਾਂ ਉਹਨਾਂ ਲਈ ਕਲੋਥਿੰਗਸ, ਕਿਉਂਕਿ ਹੁਣ ਠੰਡ ਆ ਰਹੀ ਆ ਤਾਂ ਉਹਨਾਂ ਲਈ ਕੁਛ ਨਾ ਕੁਛ ਜ਼ਰੂਰ ਤੁਸੀਂ ਕਰੋ ਜਿੰਨਾ ਕੁ ਤੁਸੀਂ ਕਰ ਸਕਦੇ ਹੋ। ਅਤੇ ਬਾਈ ਤੁਸੀਂ ਕੀ ਇਹਨਾਂ ਲਈ ਕਰ ਰਹੇ ਹੋ? ਵੀਰੇ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਜਿਹੜੇ ਸਟ੍ਰੀਟ ਡੌਗਸ ਹੈ ਪਲੀਜ਼ ਉਹਨਾਂ ਨੂੰ ਫੀਡ ਕਰਿਆ ਕਰਨ, ਹੁਣ ਠੰਡ ਦਾ ਟਾਈਮ ਆ ਗਿਆ, ਕਲੋਥਿੰਗ ਵਗੈਰਾ ਜੇ ਵੀਅਰ ਕਰਵਾ ਸਕਦਾ ਦੀ ਬੈਸਟ ਹੈ, ਬਟ ਫੂਡਸ ਵਗੈਰਾ ਜ਼ਰੂਰ ਪਾਇਆ ਕਰਨ, ਥੋੜ੍ਹੇ ਸ਼ੈਲਟਰਸ ਬਣਾ ਸਕਦੇ ਹਾਂ ਛੋਟੇ ਮੋਟੇ ਘਰ ਦੇ ਬਾਹਰ, ਜਾਂ ਕੁਛ ਆਪਣੇ ਘਰ ਕੋਈ ਪੁਰਾਣਾ ਬਲੈਂਕਟ ਵਗੈਰਾ ਪਿਆ ਹੁੰਦਾ ਤੁਸੀਂ ਉਹ ਬਾਹਰ ਰੱਖ ਦਿਓ ਤਾਂ ਡੌਗ ਵੀ ਜ਼ਿਆਦਾ ਪਰੇਸ਼ਾਨੀ ਨਾ ਫੀਲ ਕਰੇ। ਅਤੇ ਸਾਡੇ ਲਾਇਕ ਕੋਈ ਹੈਲਪ ਚਾਹੀਦੀ ਅਸੀਂ ਟੋਟਲੀ ਹੈਲਪ ਕਰਾਂਗੇ, ਕੋਈ ਫੂਡ ਦੇ ਰਿਗਾਰਡਿੰਗ ਚਾਹੀਦੀ ਹੈ, ਕੋਈ ਕਲੋਥਿੰਗ ਦੇ ਰਿਗਾਰਡਿੰਗ ਚਾਹੀਦੀ ਹੈ, ਐਨੀ ਟਾਈਮ ਵੈਲਕਮ ਹੈ, ਜਦੋਂ ਵੀ ਆਏ ਪੂਰੀ ਸਪੋਰਟ ਕਰਾਂਗੇ ਸਟ੍ਰੀਟ ਡੌਗ ਵਾਸਤੇ। ਹਾਂਜੀ ਬਾਈ ਜੀ, ਫੀਡ ਜਿਹੜੀ ਹੈਗੀ ਹੈ ਜੇ ਤੁਸੀਂ ਫੀਡ ਕਰਦੇ ਪਏ ਹੋ ਸਟ੍ਰੇ ਡੌਗਸ ਨੂੰ ਉਹਦੇ ਵਿੱਚ ਵੀ ਹੈਲਪ ਕਰਦੇ ਨੇ, ਈਵਨ ਕਿ ਆਪਾਂ ਹੁਣ ਦੇਖਦੇ ਹਾਂ ਸਟ੍ਰੇ ਡੌਗਸ ਬਾਈਟ ਕਰ ਲੈਂਦੇ ਨੇ, ਉਹਨਾਂ ਦੀ ਵੈਕਸੀਨ ਪੂਰੀ, ਆਪਾਂ ਜੇ ਤੁਹਾਡੇ ਸਟਰੀਟਸ ਦੇ ਵਿੱਚ ਜੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਡੌਗ ਹੈਗੇ ਆ ਤਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਵੀ ਉਹਨਾਂ ਨੂੰ ਵੈਕਸੀਨ ਕਰਾਓ, ਉਹਨਾਂ ਦੀ ਤੁਸੀਂ ਵੈਕਸੀਨ ਕਰ ਦਿਓ, ਬਹੁਤ ਹੀ ਜ਼ਿਆਦਾ ਮਹਿੰਗੀ ਵੈਸੇ ਹੀ ਨਹੀਂ ਹੁੰਦੀ, ਅਤੇ ਜੇ ਇਹਨਾਂ ਤੋਂ ਤੁਸੀਂ ਲੈਂਦੇ ਹੋ ਤਾਂ ਉਹਦੇ ਵਿੱਚ ਵੀ ਤੁਹਾਨੂੰ ਡਿਸਕਾਊਂਟ ਜ਼ਰੂਰ ਮਿਲੂਗਾ। ਹੈਗਾ ਜੀ ਡਿਸਕਾਊਂਟ ਉਹਦੇ ਵਿੱਚ? ਬਿਲਕੁਲ ਡਿਸਕਾਊਂਟ ਹੈ ਜੀ, ਬਿਲਕੁਲ ਡਿਸਕਾਊਂਟ ਹੈ। ਬਿਲਕੁਲ ਡਿਸਕਾਊਂਟ ਇਸ ਲਈ ਆ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਆ ਉਹ ਫ੍ਰੀ ਲੈ ਕੇ ਬਹੁਤ ਉਹਦਾ ਮਿਸਯੂਜ਼ ਕਰਦੇ ਨੇ, ਸੋ ਇਸ ਲਈ ਡਿਸਕਾਊਂਟ ਰੱਖਿਆ ਹੋਇਆ, ਮਿਸ ਗਾਈਡ ਨਾ ਹੋਵੇ ਕੋਈ ਇਸ ਕਰਕੇ। ਸੋ ਬਹੁਤ ਵਧੀਆ ਕੰਮ ਕਰ ਰਿਹਾ ਬਾਈ, ਬਹੁਤ ਵਧੀਆ ਕੰਪਲੈਕਸ ਆ ਅਤੇ ਬਹੁਤ ਵਧੀਆ ਲੱਗਿਆ ਡੌਗਸ ਨੂੰ, ਅਤੇ ਥੈਂਕ ਯੂ ਸੋ ਮਚ। ਤੁਹਾਡੇ ਡੌਗਸ ਵੀ ਬਹੁਤ ਵਧੀਆ ਚਾਰੋ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ ਕਿ ਤੁਸੀਂ ਸਟ੍ਰੀਟ ਡੌਗ ਵੀ ਅਡੋਪਟ ਕਰੋ। ਹਾਂਜੀ ਬਿਲਕੁਲ ਬਿਲਕੁਲ, ਮੈਂ ਜ਼ਰੂਰ ਇਹ ਟਰਾਈ ਕਰੂੰਗਾ ਵੀ ਮੈਂ ਕੋਈ ਨਾ ਕੋਈ ਸਟ੍ਰੀਟ ਡੌਗ ਜ਼ਰੂਰ ਮੈਂ ਕਰਾਂ ਅਡੋਪਟ ਜਾਂ ਕਰਾਵਾਂ, ਕਰਵਾਉਂਦੇ ਰਹਿੰਦੇ ਅਸੀਂ ਬਟ ਕਰਾਂਗੇ ਵੀ। ਚਲੋ ਬਹੁਤ ਅੱਛੀ ਗੱਲ ਹੈ, ਜੇ ਆਪਾਂ ਸਾਰੇ ਰਲ ਮਿਲ ਕੇ ਕਰਾਂਗੇ ਤਾਂ ਕਾਫੀ ਹੱਦ ਤੱਕ ਸੁਧਾਰ ਸਕਦੇ ਹਾਂ ਆਪਾਂ। ਹਾਂਜੀ ਬਹੁਤ ਵਧੀਆ ਗੱਲ ਕਰੀ ਹੈ ਬਾਈ ਨੇ। ਅਤੇ ਬਾਈ ਜੀ ਤੁਹਾਡਾ ਨਾਮ ਕੀ ਸੀਗਾ? ਮੋਹਨ ਸਿੰਗਲਾ ਬਾਈ ਮੇਰਾ ਨਾਮ ਹੈ, ਮੋਹਨ ਸਿੰਗਲਾ, ਅਤੇ ਇਹਨਾਂ ਦੇ ਨਾਮ 'ਤੇ ਹੀ ਇਹ ਪੈਟ ਕੰਪਲੈਕਸ ਆ। ਸੋ ਗਾਇਸ, ਹੇਅਰ ਵੀ ਐਂਡ ਅਪ ਵਿਦ ਦਿਸ ਵੀਡੀਓ, ਜੇ ਵਧੀਆ ਲੱਗੇ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ।